डिलीवरी ते बाई आ गया पर मौसम इन्ना यार ठंडा हो रखा ना चलदा नहीं माड़ा तेरा सिद्धू मूसे वाला कर लिया शूट देखो किवें टाहनियां ते पई आ I'm changing who I am. I'm making a new plan, rearranging my life, and I won't look back ever again. Yeah. You ain't see me activated. You better hope that you never see me agitated. I think about my actions, plan them out, evaluated. That's how I end up on the top, man. ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਬਾਈ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਸਾਡੀਆਂ ਸੋਹਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਬਾਈ ਜੀ ਵਲੌਗ ਕਰਨ ਲੱਗੇ ਆ ਸਟਾਰਟ ਲਓ ਬਾਈ ਜੀ ਟ੍ਰੇਲਰ ਆਪਣਾ ਹੋ ਗਿਆ ਰੈਡੀ ਤੇ ਜਾਣ ਲਈ ਆਪਾਂ ਬਿਲਕੁਲ ਬਾਈ ਤਿਆਰ ਆ ਤੇ ਬਾਕੀ ਬਾਈ ਜੀ ਹੈਲੋਵੀਨ ਦੀਆਂ ਚੱਲਦੀਆਂ ਪਈਆਂ ਫੁੱਲ ਤਿਆਰੀਆਂ ਡੈਕੋਰੇਸ਼ਨਾਂ ਦੇਖੋ ਕੀਤੀਆਂ ਐਨ ਸਿਰਾ ਲੱਗਿਆ ਪਿਆ ਕਹਿੰਦੇ ਬਾਈ ਪੂਰਾ ਬੈਠਿਆ ਭੂਤਾਂ ਆਹ ਕੋਈ ਕਪਲ ਆ ਯਾਰ ਦੇਖੋ ਐਨ ਬਾਈ ਸਿਰਾ ਕਰਾਇਆ ਪਿਆ ਕਹਿੰਦੇ ਧੰਨ ਕਰਾਈ ਪਈ ਆ ਕਿਉਂਕਿ ਸਾਰੇ ਪਾਸੇ ਹੁਣ ਪੂਰਾ ਜ਼ੋਰ ਆ ਹੈਲੋਵੀਨ ਦਾ ਬਈ ਐਨ ਇੱਦਾਂ ਲੱਗਦਾ ਪਿਆ ਜਿੱਦਾਂ ਕੋਈ ਬੰਦੇ ਖੜੇ ਹੁੰਦੇ ਤੇ ਇੱਧਰ ਵੀ ਬਾਈ ਦੇਖੋ ਐਨ ਕਹਿੰਦੇ ਭੂਤਾਂ ਲਮਕਦੀਆਂ ਪਈਆਂ ਪੂਰੀਆਂ ਮੂੰਹ ਮਾਂ ਦੇਖੋ ਇਹ ਪੂਰਾ ਡਰਾਉਣਾ ਮਾਹੌਲ ਆ ਯਾਰ ਨਿਕਲ ਨੂੰ ਜੀ ਨਹੀਂ ਕਰਦਾ ਪੂਰਾ ਉਹ ਦੇਖੋ ਇੱਕ ਭੂਤ ਉਹ ਖੜੀ ਆ ਤੇ ਇੱਕ ਆਹ ਬਈ ਦਰਖਤ ਨਾਲ ਲੱਗੀ ਹੋਈ ਆ ਐਨ ਐਂਡ ਕਰਾਇਆ ਪਿਆ ਕਹਿੰਦੇ ਪੂਰਾ ਤੇ ਹਜੇ ਦੇਖੋ ਜਿੱਦਣ ਹੈਲੋਵੀਨ ਹੋਇਆ ਤੇ ਜੇ ਆਪਾਂ ਨੂੰ ਗੇੜਾ ਨਾ ਹੋਇਆ ਤੇ ਬਾਈ ਜੀ ਉਦੋਂ ਦਾ ਵੀ ਫਿਰ ਰੰਗ ਮਾਹੌਲ ਤੁਹਾਨੂੰ ਦਿਖਾਵਾਂਗੇ ਪਰ ਮੈਨੂੰ ਲੱਗਦਾ ਨਹੀਂ ਮੈਂ ਉਦੋਂ ਗੇੜੇ ਤੇ ਹੋਣਾ ਬਾਕੀ ਟਰਾਈ ਕਰਾਂਗੇ ਤੇ ਸਾਹਮਣੇ ਬਾਈ ਜੀ ਦੇਖੋ ਲੱਗਿਆ ਵਾ ਕੌਸ਼ਨ ਇਹਦੇ ਖਤਰਾ ਬਾਈ ਇੱਥੇ ਤੇ ਚਲੋ ਬਾਈ ਜੀ ਚੱਲਦੇ ਆ ਆਪਾਂ ਗੇੜਾ ਆਪਣਾ ਰੈਡੀ ਆ ਤੇ ਰਾਹ ਦੇ ਵਿੱਚ ਬਾਈ ਜੀ ਆਪਾਂ ਕਰਾਂਗੇ ਗੱਲਾਂ ਬਾਤਾਂ ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਕੀ ਬਣਦਾ ਵੈਦਰ ਪਾਣੀ ਦਾ ਕੀ ਹਾਲ ਚਾਲ ਹੋ ਚੁੱਕਾ ਹੈ ਤੇ ਇਹ ਆ ਜੀ ਕੈਨੇਡਾ ਦਾ ਸਕੂਲ ਤੇ ਦਰਖਤ ਜਿਹੜੇ ਲੱਗਿਆ ਬਾਈ ਮੈਪਲ ਲੀਫ ਜਿਹੜੇ ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਉਣਾ ਰਹਿਣਾ ਲਾਲ ਪੱਤੇ ਆ ਜਿਹਦਾ ਤੇ ਸਕੂਲੋਂ ਯਾਰ ਮੈਨੂੰ ਲੱਗਦਾ ਨਾ ਅੱਜ ਛੁੱਟੀ ਹੋ ਗਈ ਆ ਤੇ ਨਹੀਂ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਇੱਦਾਂ ਦਾ ਸਕੂਲ ਆ ਬਈ ਕੈਨੇਡਾ ਦਾ ਇਹ ਤੇ ਨਾਲ ਗਰਾਊਂਡ ਵੀ ਹੈਗਾ ਖੇਡਣ ਵਾਸਤੇ ਤੇ ਚੱਲੀਏ ਬਾਈ ਜੀ ਟ੍ਰੇਲਰ ਹੋ ਗਿਆ ਰੈਡੀ ਤੇ ਮਾੜੀ ਮੋਟੀ ਸਨੋ ਵੀ ਪੈਣ ਲੱਗ ਗਈ ਯਾਰ ਆਸੇ ਪਾਸੇ ਤੇ ਆਪਾਂ ਨੂੰ ਆਏ ਆ ਵੀ ਜਿੰਨੀ ਜਲਦੀ ਆਪਾਂ ਨਿਕਲ ਜੀਏ ਵਧ ਗਈ ਆ ਨਾ ਟਾਈਮ ਨਾਲ ਦਿਨੇ ਚਲਾ ਲਈਏ ਆਪਾਂ ਘਰ ਬਾਈ ਮਹਿੰਗੇ ਹੋ ਗਏ ਸਾਰੇ ਸੇਲ ਦੇ ਬੋਰਡ ਲੱਗਿਆ ਬਾਈ ਦਾ ਕਦੋਂ ਲੱਗਿਆ ਹਜੇ ਤੱਕ ਵਿਕਿਆ ਨਹੀਂ ਕਿਉਂਕਿ ਮਹਿੰਗਾਈ ਇਹ ਵੱਧ ਗਈ ਬਾਈ ਨਾ ਦਾ ਕਿਸੇ ਕੋਲੇ ਲੈਣ ਨੂੰ ਹੈਗੇ ਆ ਤੇ ਵਿਕਣ ਲੱਗ ਗਏ ਤੇ ਸਾਹਮਣੇ ਬਾਈ ਜੀ ਆਹ ਦੇਖੋ ਸਾਈਡਾਂ ਦੇ ਗਾਰਬੇਜ ਬਿਨ ਕੱਢੇ ਹੋਏ ਆ ਕਿਉਂਕਿ ਅੱਜ ਆਹ ਦਿਨ ਘਰਾਂ ਦੇ ਹਨਾ ਗਾਰਬੇਜ ਬਿਨ ਚੱਕਣਗੇ ਤਾਂ ਕਰਕੇ ਬਾਈ ਜੀ ਦੇਖੋ ਉਹ ਸਾਹਮਣੇ ਆਟੋਮੈਟਿਕ ਸਿਸਟਮ ਨਾਲ ਮਸ਼ੀਨ ਚੱਕਦੀ ਪਈ ਆ ਚੱਕ ਕੇ ਨਾ ਉਹਨੂੰ ਵਿੱਚ ਪਾਉਂਦੇ ਪਏ ਦੇਖੋ ਆਟੋਮੈਟਿਕ ਆਪਣਾ ਪੰਜਾਬੀ ਵੀਰ ਹੀ ਆ ਤੇ ਜਿੱਦਾਂ ਭਰੇ ਪਏ ਆ ਹੱਥ ਜੇ ਵਾਂਗੂ ਹਨਾ ਇੱਕ ਹੁੰਦੀ ਆ ਜੋਇਸਟਿਕ ਜੀ ਉਹਦੇ ਨਾਲ ਫੜ ਕੇ ਜਿਹੜੇ ਮਾਰਨਾ ਅੰਦਰ ਤੇ ਅੱਜ ਸਾਰੇ ਘਰਾਂ ਦੇ ਚੱਕਦੇ ਪਏ ਜਿਹੜਾ ਬਾਈ ਜੀ ਹੈਗਾ ਆਪਣਾ ਕੈਲਗਰੀ ਦਾ ਤੇ ਟ੍ਰੇਲਰ ਆਪਣਾ ਰੈਡੀ ਹੋ ਗਿਆ ਆਪਾਂ ਨੂੰ ਕਾਲ ਆ ਗਈ ਆ ਤੇ ਕੈਲਗਰੀ ਜਾ ਕੇ ਬਾਈ ਜੀ ਲੋਡ ਵੀ ਆਪਣਾ ਮੂਹਰੇ ਬੁੱਕ ਆ ਤੇ ਟ੍ਰੇਲਰ ਕਰਕੇ ਆਪਾਂ ਖਾਲੀ ਤੇ ਨਾਲ ਦੀ ਨਾਲ ਲੋਡ ਚੱਕ ਲੈਣਾ ਤੇ ਲੋਡ ਤੁਹਾਨੂੰ ਦੱਸਾਂਗੇ ਕੀ ਚੱਕਣਾ ਹੈ ਬਾਕੀ ਹੁਣ ਮੈਨੂੰ ਵੀ ਜਾ ਕੇ ਪਤਾ ਲੱਗਣਾ ਬਾਈ ਕਾਹਦਾ ਲੋਡ ਹੈਗਾ ਤੇ ਮੌਸਮ ਦੀ ਗੱਲ ਕਰੀਏ ਯਾਰ ਸਨੋ ਪੈਣ ਲੱਗ ਗਈ ਆ ਕੈਲਗਰੀ ਵੀ ਪੈ ਗਈ ਬਾਈ ਸਨੋ ਐਡਮਿੰਟਨ ਵੀ ਪੈ ਗਈ ਤੇ ਰਾਤ 'ਚ ਤਾਂ ਮੈਂ ਤੁਹਾਨੂੰ ਉਦੋਂ ਦਿਖਾਈ ਸੀਗੀ ਵੀ ਜਿਹੜੀ ਰਾਤ ਸਨੋ ਮਿਲੀ ਸੀ ਉਦੋਂ ਬਾਅਦ 3-4 ਦਿਨਾਂ ਦਾ ਗੈਪ ਪੈ ਕੇ ਨਾ ਹੁਣ ਦੁਬਾਰਾ ਸਨੋ ਪਈ ਆ ਤੇ ਬਾਕੀ ਹੁਣ ਹੈਗਾ ਵੀ ਚਲੋ ਟਾਈਮ ਨਾਲ ਨਿਕਲ ਜੀਏ ਯਾਰ ਕਿਉਂਕਿ ਰਾਤ ਨੂੰ ਥੋੜਾ ਜਿਹਾ ਔਖਾ ਹੋ ਜਾਂਦਾ ਜੇ ਸਨੋ ਪੈਣ ਲੱਗ ਗਈ ਆਪਾਂ ਟਰਾਈ ਕਰਦੇ ਜਿੰਨੀ ਕੁ ਬਾਅਦ ਆਪਾਂ ਤੋਂ ਨਿਕਲੀ ਆਪਾਂ ਉਨੀ ਕੁ ਕੱਢ ਲੈਣੀ ਆ ਬਾਹਲਾ ਲਾਲਚ ਨਹੀਂ ਕਰਨਾ ਤੇ ਬ੍ਰੇਕਾਂ ਬਈ ਖਿੱਚ ਦੇਣੀਆਂ ਫਿਰ ਆਪਾਂ ਟਾਈਮ ਨਾਲ ਤੇ ਬਾਕੀ ਜਾ ਕੇ ਦੇਣੇ ਆ ਟ੍ਰੇਲਰ ਦਾ ਕੀ ਹਿਸਾਬ ਕਿਤਾਬ ਹੈਗਾ ਹੁੱਕ ਕੀਤਾ ਕਿ ਨਹੀਂ ਕੀਤਾ ਨਹੀਂ ਕਰਕੇ ਹੁੱਕ ਮਿੰਟੋ ਮਿੰਟ ਤੇ ਫਿਰ ਉਹ ਬਾਈ ਆਪਾਂ ਨਿਕਲ ਜਾਣਾ ਲਓ ਵੀ ਮਿੱਤਰੋ ਟ੍ਰੇਲਰ ਹੋ ਗਿਆ ਬਾਈ ਜੀ ਆਪਣਾ ਲੋਡ ਫਾਈਨਲੀ ਹੁਣ ਤੇ ਟਰੱਕ ਆਪਾਂ ਕਰਤਾ ਸਟਾਰਟ ਤੇ ਗਰਮ ਹੋ ਜਾਣਾ ਇਹਨੇ ਤੇ ਫਿਰ ਆਪਾਂ ਤੁਰਦੇ ਆ ਤੇ ਮੌਸਮ ਜਿਆਦਾ ਯਾਰ ਦੇਖੋ ਕਾਫੀ ਬੱਦਲਬਾਈ ਵਾਲਾ ਗਾਂ ਵੀ ਯਾਰ ਸਨੋ ਵਾਲਾ ਟਾਈਮ ਜਿਹਾ ਚੱਲ ਪਿਆ ਤੇ ਸਨੋ ਪੈ ਰਹੀ ਆ ਗਾਂ ਇਹ ਤੇਰਾ ਸਿੱਧੂ ਮੂਸੇ ਵਾਲਾ ਕੱਲਾ 911 ਬਾਰੇ ਗਾਣੀ ਕੱਲਾ ਹੀ ਕਹਿੰਦੇ ਇੰਡਸਟਰੀ ਨੂੰ ਖਿੱਚੀ ਫਿਰਦਾ ਆਹ ਬਾਈ ਕਿਸੇ ਦਾ ਸ਼ੌਂਕੀ ਜੱਟ ਦਾ ਐਨ 911 ਨਾ ਇੱਥੇ ਕਰਕੇ ਬਈ ਤਿਆਰ ਇੰਡੀਆ ਤੋਂ ਆਇਆ ਢਾਲੀ ਵਾਲਾ ਆਪਣਾ ਸੇਮ ਗੋਤੀ ਐਨ ਬਾਈ ਸਿਰਾ ਲਾਇਆ ਪਿਆ ਬਾਈ ਦਾ 911 ਤਿਆਰ ਕਰਾ ਕੇ ਤੇ ਘਰ ਦੇ ਮੂਹਰੇ ਬਾਈ ਨੇ ਐਨ ਸ਼ੋਅ ਕੇਸ ਨੂੰ ਲਾ ਕੇ ਖੜਾਇਆ ਬਾਈ ਨੇ ਧਰਤੀ ਇਕੱਠੀ ਹੋ ਗਿਆ ਉਹੀ ਕੰਮ ਜਿਹੜੇ ਤਾਂ ਡਰਦਾ ਸੀ
ਥੋੜੀ ਜਿਹੀ ਮੌਸਮ ਬਾਈ ਬਹੁਤ ਖਰਾਬ ਹੋ ਗਿਆ, ਸਨੋ ਪੈਣ ਲੱਗ ਗਈ ਆ ਤੇ ਯਾਰ ਵਿਜ਼ੀਬਿਲਟੀ ਦੇਖੋ ਮੂਹਰੇ ਕੁਝ ਬਾਈ ਦਿਖਦੇ ਨਹੀਂ, ਹੌਲੀ ਹੌਲੀ ਬਸ ਇੱਕ ਮੇਰੇ ਮੈਂ ਡਾਊਨ ਤੇ ਜਦੋਂ ਆਉਣੇ ਆ ਨਾ ਸਨੋ ਜੀ ਕਾਹਦੀ ਹੈ ਯਾਰ, ਕਾਰਾਂ ਯਾਰ ਜਿਆਦਾ ਹੀ ਸਲੋ ਜਾਂਦੇ ਆ, 2 ਲੈਣਾ ਜੀ ਆਉਂਦਾ ਕਾਰਾਂ ਬੜਾ ਜਿਹਾ ਆਵਾਜ਼ ਕਰ ਲਿਓ ਤੇ ਓਵਰਟੇਕ ਕਰਨਾ ਮੈਂ ਜਮਾ ਇਲੈਕਟ੍ਰਿਕ ਕਰਕੇ ਕਰਿਓ, ਰਾਈਟ 2 ਲੈਣਾ ਜੀ ਚੱਲਦਾ ਹੈਗਾ। ਇਦਾਂ ਬਈ ਰੇਡ ਕਿਤੇ ਬਾਜ ਆਇਆ ਕਰਨੀਆਂ ਕਿਉਂਕਿ ਯਾਰ ਦੀਂਦੇ ਨਹੀਂ ਹੈਗਾ ਮੂਹਰੇ ਕੀ ਹਿਸਾਬ ਕਿਤਾਬ ਬਣੀ ਜਾਂਦਾ, ਇੰਨਾ ਜ਼ਿਆਦਾ ਨਾ ਮਾੜਾ ਹਾਲ ਹੋ ਗਿਆ, ਬਹੁਤ ਜ਼ਿਆਦਾ ਵਿਜ਼ੀਬਿਲਟੀ ਘਟ ਗਈ ਆ, ਮੂਹਰੇ ਦੀਂਦੇ ਹੀ ਕੁਛ ਨਹੀਂ ਹੈਗਾ, ਇੰਨੀ ਜ਼ਿਆਦਾ ਸਨੋ ਪੈ ਰਹੀ ਆ। ਦੋਸਤੋ ਸਨੋ ਨੇ ਵੀ ਬਾਈ ਆਪਦੇ ਰੰਗ ਦਿਖਾਉਣੇ ਚਾਲੂ ਕਰਤੇ ਆ ਤੇ ਮੌਸਮ ਯਾਰ ਬਹੁਤ ਖਰਾਬ ਸੀ ਰਾਤ ਤੇ ਤਾਂ ਕਰਕੇ ਇਹਦਾ ਟਾਈਮ ਨਹੀਂ ਸਾਰਿਆਂ ਨੇ ਟਰੱਕ ਰੋਕ ਲਏ ਤੇ ਹੁਣ ਵੀ ਮੌਸਮ ਇੰਨਾ ਵਧੀਆ ਨਹੀਂ ਹੈਗਾ, ਟੈਂਪਰੇਚਰ ਕਿਉਂਕਿ -2 ਡਿਗਰੀ ਹੈਗਾ, ਇੱਥੇ ਜ਼ਿਆਦਾ ਯਾਰ ਚਾਂਸ ਹੁੰਦੇ ਆ ਨਾ ਬਲਾਈਕ ਆਈਸ ਬਣਦੇ, ਹੁਣ ਤਾਂ ਕਰਕੇ ਸਾਰੇ ਬਾਈ ਹੌਲੀ ਹੌਲੀ ਲਾਈਨ ਬਣਾ ਕੇ ਨਾ ਤੁਰਦੇ ਪਏ ਆ, ਜ਼ਿਆਦਾ ਟਰੱਕ ਭਜਾਉਂਦੇ ਨਹੀਂ ਪਏ ਤੇ ਸੇਫ ਵੀ ਹੈਗਾ ਬਾਈ, ਆਪਦਾ ਦੇਖ ਕੇ ਯਾਰ ਸੇਫਟੀ ਸਭ ਤੋਂ ਵਧੀਆ ਹਨਾ, ਆਪਦਾ ਹੌਲ ਹੰਗਾਰੇ ਨਾਲ ਹੌਲੀ ਹੌਲੀ ਤੁਰਦੇ ਪਏ ਆ ਸਾਰੇ ਤੇ ਲਾਈਨ ਬਣਾ ਕੇ, ਤੇ ਮੇਨ ਚੀਜ਼ ਹੈਗਾ ਆਪਦਾ ਯਾਰ ਵਧੀਆ ਡਿਸਟੈਂਸ ਬਣਾ ਕੇ ਰੱਖੋ ਤਾਂ ਕਿ ਤੁਹਾਨੂੰ ਟਰੱਕ ਰੋਕਣ ਨੂੰ ਜਗ੍ਹਾ ਮਿਲੇ ਤੇ ਹੌਲੀ ਹੌਲੀ ਤੁਰੇ ਜਾਂਦੇ ਆ ਬਈ, ਦੇਖਦੇ ਆ ਕਿੱਥੋਂ ਤੱਕ ਮੌਸਮ ਯਾਰ ਖਰਾਬ ਹੈਗਾ, ਰਾਤ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ, ਰਾਹ 'ਚ ਟਰੱਕ ਵੀ ਬਹੁਤ ਡਿੱਗੇ ਆ ਵਿਚਾਰਿਆਂ ਦੇ। ਚਲੋ ਆ ਗਿਆ ਜੀ ਬਾਈ ਉਹੀ ਟਾਈਮ ਕਿਹੜਾ ਆ ਗਿਆ, ਚਾਈਨਾ ਪਾ ਲਓ ਰੱਖ ਲਓ ਪਾ ਲਓ, ਸਲਿੱਪਰੀ ਹੋ ਗਈ, ਟਰੱਕ ਡਿੱਗ ਪਿਆ, ਹੌਲੀ ਚੱਲੋ ਤਿਲਕਣ ਬਈ। ਸਨੋ ਨੇ ਆਪਦੇ ਰੰਗ ਦਿਖਾਉਣੇ ਕਰਤੇ ਸਟਾਰਟ ਤੇ ਮਾਹੌਲ ਦੇਖੋ ਬਈ ਕਿੰਨਾ ਕੀ ਮਾਹੌਲ ਕੀ ਬਣਿਆ ਵਾ ਚਾਰੇ ਪਾਸੇ ਬਈ ਜੀ ਚਿੱਟਾ ਚਿੱਟਾ, ਕੈਨੇਡਾ ਨੂੰ ਕਹਿੰਦੇ ਸਨੋ ਵਾਲੇ ਚਿੱਟੇ ਨੇ ਪੱਟਤਾ ਤੇ ਪੰਜਾਬ ਨੂੰ ਦੂਜੇ ਚਿੱਟੇ ਨੇ ਪੱਟਤਾ ਤੇ ਇਕੱਠੇ ਤੁਰਿਆ ਬਈ, ਇੱਕ ਟਰੱਕ ਆਪਣਾ ਖੜਾ, ਇੱਕ ਟਰੱਕ ਆਪਣਾ ਖੜਾ ਏ ਤੇ ਚਾਹ ਪਾਣੀ ਚੱਕ ਲਿਆ, ਸਲਿੱਪਰੀ ਬਹੁਤ ਜ਼ਿਆਦਾ ਹੋਈ ਵੀ ਆ, ਮੂਹਰੇ ਚਾਈਨਾ ਵੀ ਪੈਂਦੀਆਂ ਪਈਆਂ, ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਚਾਈਨਾ ਪਾਈਆਂ ਸੀਗੀਆਂ ਕਿਉਂਕਿ ਆਪਣੇ ਕੋਲੇ ਉਹ ਚਾਈਨਾ ਮੈਂ ਪਾਈਆਂ ਨਹੀਂ ਸੀਗੀਆਂ, ਨਵੇਂ ਸਟਾਈਲ ਦੀਆਂ ਸੀਗੀਆਂ, ਪਾ ਕੇ ਦੇਖ ਲਿਓ ਉਹ ਆਪਣੇ ਹੁਣ ਕੰਮ ਆਉਣੀਆਂ, ਆਪਾਂ ਮਿੰਟੋ ਮਿੰਟੀ ਚਾਈਨਾ ਜਿਹੜੀਆਂ ਹੈਗੀਆਂ ਪਾ ਦੇਣੀਆਂ। ਆਹ ਤਾਂ ਯਾਰ ਭਾਲੂ ਭੁੱਲੂ ਸਨੋ ਨਾਲ ਸਾਰੇ ਭਰ ਕੇ ਐਨ ਸਿਰਾ ਲੱਗਿਆ ਪਿਆ ਬਈ, ਸਨੋ ਨੇ ਧੰਨ ਕਰਾਤੀ, ਇੰਨੀ ਠੰਡ ਹੋਈ ਪਈ ਆ, ਮਾਈਨਸ ਵਿੱਚ ਟੈਂਪਰੇਚਰ ਹੋਇਆ ਵਾ, ਇਹ ਸਨੋ ਪੈਂਦੀ ਸੋਹਣੀ ਲੱਗਦੀ ਆ ਤੇ ਪਰ ਜਦੋਂ ਸਨੋ ਦੇ ਵਿੱਚ ਬਈ ਸਰਵਾਈਵ ਕਰਨਾ ਨਾ ਪਤਾ ਬੰਦੇ ਨੂੰ ਫੇਰ ਲੱਗਦਾ, ਕਿਉਂਕਿ ਯਾਰ ਗਾਰਾ ਦੇਖੋ, ਗਾਰਾ ਤੁਰਨਾ ਬਹੁਤ ਔਖਾ, ਬਚਾ ਕੇ ਤੁਰਨਾ ਪੈਂਦਾ, ਬਹੁਤ ਬੰਦਿਆਂ ਨੇ ਡਿੱਗ ਕੇ ਲੱਕ ਦੇ ਮਣ ਕੇ ਹਿਲਾਏ ਆ ਕਿਉਂਕਿ ਤਿਲਕਣ ਬਹੁਤ ਹੋ ਜਾਂਦੀ ਆ। ਇੱਕ ਨਾ ਹੋਰ ਚੀਜ਼ ਆਉਂਦੀ ਆ, ਡਾਲਰਾਂ ਵਿੱਚ ਵੀ ਮਿਲ ਜਾਂਦੀ ਉਹ ਤੇ ਮਾਰਕ ਵਾਲੇ ਸਟੋਰ 'ਚ ਵੀ ਮਿਲ ਜਾਂ, ਬੂਟਾਂ ਦੇ ਚੜਾਉਣ ਵਾਸਤੇ ਨਾ ਕਿ ਚਾਈਨਾ ਮਿਲਦੀਆਂ, ਬਹੁਤ ਵਧੀਆ ਚੀਜ਼ ਆ ਉਹ, ਜਿਹੜੇ ਬੰਦੇ ਨੇ ਬਾਹਰ ਕਰਨਾ ਉਹਦੇ ਨਾਲੋਂ ਵਧੀਆ ਬਾਈ ਜੀ। ਟੌਰ ਵਿੱਚ ਕੁਛ ਨਹੀਂ ਰੱਖੇ ਮੌਸਮ ਦੇ ਵਿੱਚ, ਜਿੰਨਾ ਆਪਦਾ ਬਚਾਅ ਕਰ ਲਓਗੇ ਨਾ ਤਾਂ ਵਧੀਆ ਹੀ ਵਧੀਆ ਜੀ, ਤੇ ਉਹ ਲੈ ਕੇ ਆਵਾਂਗੇ, ਉਹਦੇ ਨਾਲ ਬੰਦੇ ਦਾ ਪੈਰ ਛੇਤੀ ਤਿਲਕਦਾ ਨਹੀਂ। ਤੇ ਆਪਾਂ ਟਾਈਮ ਹੋਟਲ ਤੋਂ ਬਾਈ ਚਾਹ ਚੱਕਣੀ, ਯਾਰ ਠੰਡ ਬਹੁਤ ਹੋਈ ਆ ਤੇ ਬਾਈ ਜੀ ਦਰਖਤ ਦੇਖੋ ਯਾਰ ਕਿੰਨਾ ਸੋਹਣਾ ਲੱਗਦਾ ਪਿਆ, ਇੰਨਾ ਸੋਹਣਾ ਲੱਗਦਾ ਪਿਆ ਨਾ, ਸਾਰਾ ਦਰਖਤ ਸੁੱਕਿਆ ਵਾ, ਉੱਤੇ ਦੇਖੋ ਸਨੋ ਕਿਵੇਂ ਟਿਕੀ ਵੀ ਆ, ਕਿਆ ਬਾਤਾਂ ਯਾਰ, ਕਿਆ ਬਾਤਾਂ ਹੀ ਆਈਆਂ ਜਾਂਦੀਆਂ, ਉਹਨੂੰ ਕਹਿੰਦੇ ਕੁਦਰਤ, ਕੁਦਰਤ ਤੋਂ ਵੱਡਾ ਕੋਈ ਵੀ ਨਹੀਂ ਹੈਗਾ ਕਹਿੰਦੇ, ਜਿੰਨੀ ਸੋਹਣੀ ਕੁਦਰਤ ਆ ਬੰਦਾ ਉਨੀਆਂ ਸੋਹਣੀਆਂ ਚੀਜ਼ਾਂ ਵੀ ਬਣਾ ਹੀ ਨਹੀਂ ਸਕਦਾ। ਇਹਦੇ ਥੱਲੇ ਖੜ ਕੇ ਬਹੁਤ ਵੀਡੀਓ ਬਣਾਉਂਦੇ ਆ, ਥੱਲੇ ਖੜ ਕੇ ਇਹਦੇ ਲੱਤ ਮਾਰਦੇ ਆ ਤੇ ਸਾਰੀ ਸਨੋ ਤਾਂ ਤੋਂ ਬੰਦੇ ਉੱਤੇ ਡਿੱਗ ਪੈਂਦੀ ਆ। ਆਹ ਤਾਂ ਯਾਰ ਇੰਨੇ ਸੋਹਣੇ ਦਰਖਤ ਲੱਗਦੇ ਨਾ, ਰੂੰ ਦੇ ਖੰਭੇ ਜਿਵੇਂ ਪਏ ਹੁੰਦੇ ਇੱਦਾਂ ਹੀ। ਚੱਕ ਕੇ ਚਾਹ ਬਈ ਤੇ ਫਿਰ ਆਪਾਂ ਚੱਲਦੇ ਆ। ਲੈ ਜੀ ਮਿੱਤਰੋ ਆਨੰਦ ਮਾਣ ਲਿਆ ਆਪਾਂ ਵੀ, ਚਾਹ ਚੱਕੀ, ਚਾਹ ਚੱਕ ਕੇ ਮੁੜ ਕੇ ਬਾਈ ਜੀ ਟਾਈਮ ਦੇ ਬੈਠੇ ਮੂਹਰੇ ਪੈਂਦੇ ਆ ਚਾਈਨਾ, ਅਸੀਂ ਕਿਹਾ ਪਹਿਲਾਂ ਸਰੀਰ ਬਣਾ ਲਈਏ, ਚਾਹ ਚੂ ਪੀ ਕੇ ਮੁੜ ਕੇ ਜਾ ਕੇ ਪਾਉਣੇ ਚਾਈਨਾ, ਜੇ ਬੰਦ ਹੋਈਆਂ ਤਾਂ ਬਾਹਲਾ ਵਧੀਆ, ਨਹੀਂ ਫਿਰ ਬਾਈ ਹੱਥਾ ਮਾਰਨਾ ਹੀ ਪੈਣਾ। ਮੂਹਰੇ ਸੱਜਣੋਂ ਪਈ ਜਾਂਦੀਆਂ ਚਾਈਨਾ, ਤਾਂ ਕਰਕੇ ਆਪਾਂ 15-20 ਮਿੰਟ ਇੱਥੇ ਵੇਟ ਕਰ ਲਈਏ, ਨਾਲ ਆਪਣੇ ਨਿਕਲ ਜਾਂਦੀਆਂ ਬ੍ਰੇਕ। ਕਈ ਵਾਰ ਹੁੰਦਾ ਇੰਨੇ ਕੁ ਫਰਕ ਨਾਲ ਚਾਈਨਾ ਬੰਦ ਕਰ ਦਿੰਦੇ, ਜੇ ਆਪਾਂ ਨੂੰ ਬਾਹਲੀ ਲੋੜ ਪਈ
ਫਿਰ ਚਲੋ ਆਪਾਂ ਨੂੰ ਪਾਉਣੀਆਂ ਪੈਣੀਆਂ, ਨਾਲੇ ਠੰਡ 'ਚ ਮਰਾਂਗੇ ਕਿਉਂਕਿ ਟੈਂਪਰੇਚਰ ਬਾਹਰ ਮਾਈਨਸ ਵਿੱਚ ਹੈਗਾ। ਨਾਲੇ ਬਹਿ ਕੇ ਆਪਾਂ ਚਾਹ ਚੂ ਪੀ ਲੈਂਦੇ ਹਾਂ। ਤਾਂ ਟਰਾਈ ਕਰਦੇ ਹਾਂ, ਜੇ ਬੰਦ ਹੋ ਗਈਆਂ ਤਾਂ ਬਾਹਲਾ ਵਧੀਆ, ਨਹੀਂ ਤਾਂ ਫਿਰ ਆਪਾਂ ਨੂੰ ਚਲੋ ਪਾਉਣੀਆਂ ਪੈਣੀਆਂ ਹੈ ਨਾ। ਕਈ ਵਾਰ ਇੱਦਾਂ ਹੁੰਦਾ ਕਿ 20-25 ਮਿੰਟ ਦੇ ਫਰਕ ਨਾਲ ਨਾ ਬੰਦ ਕਰ ਦਿੰਦੇ ਆ ਕਿਉਂਕਿ ਉਹਦੇ ਨੂੰ ਸਨੂੰ ਸਾਫ਼ ਕਰ ਦਿੰਦੇ ਆ। ਪਰ ਵੈਦਰ ਯਾਰ ਗਾਂਹ ਮਾੜਾ ਹੀ ਆ, ਜਿੰਨਾ ਮੇਰੀ ਬਾਟ ਹੈਗੀ ਆ, ਮੇਰੀਆਂ ਡਿਲੀਵਰੀਆਂ ਵੀ ਹੈਗੀਆਂ, ਮੈਨੂੰ ਆਏ ਵੀ ਡਿਲੀਵਰੀਆਂ ਹੋ ਜਾਏ ਕਿਉਂਕਿ ਲੋਡ ਬਹੁਤ ਆ, ਨਹੀਂ ਫਿਰ ਪੰਗਾ ਪੈ ਜਾਂਦਾ। ਪਰ ਆਪਾਂ ਕਾਹਲੀ ਨਹੀਂ ਕਰਨੀ, ਆਪਾਂ ਉਹਨਾਂ ਨੂੰ ਕਹਿ ਦਿਆ ਕੰਪਨੀ ਨੂੰ ਜੇ ਡਿਲੀਵਰੀਆਂ ਹੋਈਆਂ ਤਾਂ ਕਰਾਂਗੇ ਬਈ, ਨਹੀਂ ਤਾਂ ਮੌਸਮ ਮਾੜਾ ਹੈ ਨਾ, ਨਹੀਂ ਹੋਣਾ ਕਿਉਂਕਿ ਜਿਹੜਾ ਇਹਦੇ ਮੌਸਮ ਵਿੱਚ ਬਈ ਖੜ ਜੂ ਵਧੀਆ ਹੀ ਰਹਿੰਦਾ ਏ। ਬਾਅਦ 'ਚ ਐਡਾ ਵੱਡਾ ਨੁਕਸਾਨ ਹੋਣ ਨਾਲੋਂ ਟਰੱਕ ਦਾ ਵੀ ਹੁੰਦਾ, ਆਪ ਦਾ ਵੀ ਹੋਣਾ ਹੈ ਨਾ, ਸਾਰਾ ਕੁਝ ਸਿਸਟਮ ਇੱਦਾਂ ਹੈ। ਉਹਦੇ ਨਾਲੋਂ ਦੇਰ ਆਏ ਦਰੁਸਤ ਆਏ, ਆਪਦਾ ਵੀ ਵੇਟ ਕਰਨਾ ਕਿਉਂਕਿ ਮੌਸਮ ਜਿਹੜਾ ਬਹੁਤ ਮਾੜਾ ਹੋਇਆ ਵਾ। ਦੇਖੋ ਸਨੋ ਰਾਤ ਬਹੁਤ ਜ਼ਿਆਦਾ ਡਿੱਗੀ ਆ ਸਨੋ, ਤੇ ਦੇਖੋ ਫੁੱਟ ਨੂੰ ਸਨੋ ਰਾਤ ਦੀ ਪਈ ਹੋਈ ਆ। ਬ੍ਰੇਕ ਆਪਣੀ ਜਿਹੜਾ ਰਹਿ ਗਏ 2 ਮਿੰਟ, ਮੈਂ ਕਿਹਾ ਉਹਨਾਂ ਟਾਈਮ ਇੱਕ ਕਲਿੱਪ ਹੀ ਕਰ ਲਿਆ ਸ਼ੂਟ। ਦੇਖੋ ਕਿਵੇਂ ਟਾਹਣੀਆਂ ਤੇ ਪਈ ਆ ਯਾਰ, ਬਹੁਤ ਸੋਹਣੀ ਪੈਂਦੀ, ਬਹੁਤ ਸੋਹਣੀ ਲੱਗਦੀ ਆ। ਪਰ ਬਈ ਜਿਹੜਾ ਸਾਡਾ ਕੰਮ ਹੈਗਾ ਨਾ, ਸਾਨੂੰ ਤਾਂ ਵੈਸੇ ਲੱਗਦੀ ਵਿਆਹ ਵਰਗੀ ਆ ਕਿਉਂਕਿ ਰੋਡਾਂ ਤੇ ਭਾਈ ਬਹੁਤ ਜ਼ਿਆਦਾ ਸਲਿੱਪਰੀ ਹੋਈ ਨੇ। ਤਾਰਾਂ ਤੂਰਾਂ ਤੇ ਦੇਖੋ ਕਿਵੇਂ ਜੰਮੀ ਵੀ ਆ ਹਨਾ, ਸਾਰੇ ਪਾਸੇ ਦੇਖੋ ਦਰਖਤਾਂ ਦੇ ਕਿਵੇਂ ਐਨ ਯਾਰ, ਬਹੁਤ ਸੋਹਣੀ ਲੱਗਦੀ ਆ। ਦੇਖੋ ਕਿੰਨਾ ਝਾੜ ਕੇ ਦਿਖਾਵਾਂ, ਦੇਖੀ ਪੱਤੇ ਲੈ ਉੱਤੇ ਹੀ ਨਾ ਪੈ ਜੇ ਯਾਰ, ਓਏ ਹਾਏ ਯਾਰ ਕਪਾਹ ਦੇ ਫੁੱਲਾਂ ਵਰਗੀ ਆ। ਆਏ ਆਏ ਉਹ ਮਰ ਗਏ ਠੰਡ ਨਾਲ, ਠੰਡ ਭਾਈ ਠੰਡ। ਹਾਏ ਹਾਏ ਚੱਲ ਗਏ ਭਰਾਵੋ, ਬ੍ਰੇਕ ਆਪਣੀ ਪੂਰੀ ਹੋ ਜੇ। ਹੋ ਲੈ ਵੀ ਬਾਈ ਚੱਲ ਗਏ ਹੁਣ ਆਪਾਂ, ਬਾਬਾ ਰੱਖੇ ਸੁੱਖ ਸ਼ਾਂਤੀ, ਤੇ ਪਹੁੰਚੀਏ ਕਹਿ ਲਗੇ ਤੇ ਡਿਲੀਵਰੀਆਂ ਕਰੀਏ। ਜੇ ਬਾਈ ਸਿਆਲਾਂ ਦੇ ਵਿੱਚ ਤੁਹਾਡੇ ਕੋਲ ਆਹ ਚੀਜ਼ ਨਹੀਂ ਹੈਗੀ ਨਾ, ਤਾਂ ਟਰੱਕ ਚਲਾਉਣਾ ਬਾਈ ਜੇ ਉਹਦੇ ਪੈਣ ਲੱਗ ਗਈ ਸਨੋ, ਤੇ ਟਰੱਕ ਬਾਈ ਤੁਸੀਂ 100 ਮੀਟਰ ਵੀ ਨਹੀਂ ਲਿਆ ਸਕਦੇ। ਚੱਕਰ ਕੀ ਆ ਦੇਖੋ, -35 ਡਿਗਰੀ ਤੱਕ ਬਾਈ ਇਹ ਲਿਕੁਇਡ ਜੰਮਦਾ ਨਹੀਂ। ਇਹ ਆਪਾਂ ਪਾਉਣੇ ਕਿੱਥੇ ਆ, ਇਹ ਬਹੁਤ ਜ਼ਰੂਰੀ ਆ ਬਾਈ ਸੀਸਾ ਸਾਫ਼ ਕਰਨ ਵਾਸਤੇ ਕਿਉਂਕਿ ਹੁਣ ਸਨੋ ਕਰਕੇ ਦੇਖੋ ਗਾਰਾ ਜੰਮ ਜਾਂਦਾ। ਇਹ ਆਪਾਂ ਨੂੰ ਬਾਰ-ਬਾਰ ਚਲਾਉਣੇ ਪੈਂਦੇ। ਇੰਡੀਆ ਤਾਂ ਵਾਈਪਰ ਬਹੁਤ ਘੱਟ ਚੱਲਦੇ, ਟਰੱਕ ਦੇਖੋ ਬਾਈ ਸਨੋ ਨਾਲ ਨਾ ਕਿੰਨਾ ਬੁਰਾ ਹਾਲ ਹੋਇਆ ਯਾਰ। ਇਹ ਪਾਉਣਾ ਆਪਾਂ ਇੱਥੇ, ਇਹ ਬਾਰ-ਬਾਰ ਆਪਾਂ ਨੂੰ ਚਲਾਉਣਾ ਪੈਂਦਾ ਏ, ਤੇ ਇਹ -35 ਡਿਗਰੀ ਤੱਕ ਬਾਈ ਜੰਮਣਾ ਨਹੀਂ। ਜੇ ਪਾਣੀ ਪਾ ਦਈਏ ਇਹਦੇ ਵਿੱਚ, ਪਾਣੀ ਤਾਂ ਜੰਮ ਜਾਣਾ ਟੈਂਕ ਵਿੱਚ ਕਿਉਂਕਿ ਹੁਣ ਮੇਰੇ ਕੋਲ -5 ਡਿਗਰੀ ਟੈਂਪਰੇਚਰ ਆ, ਤਾਂ ਕਰਕੇ ਬਈ ਇਹ ਸਪੈਸ਼ਲ ਆਪਾਂ ਨੂੰ ਚੱਕਣਾ ਪੈਂਦਾ ਜਿਹੜਾ ਆਪਾਂ ਟਰੱਕ ਦੇ ਵਿੱਚ ਯੂਜ਼ ਕਰਨਾ ਸ਼ੀਸ਼ਿਆਂ ਦੇ ਪਾਣੀ ਮਾਰਨ ਨੂੰ। ਇਹ -35 ਡਿਗਰੀ ਤੱਕ ਬਈ ਉਹਨੂੰ ਕੁਛ ਨਹੀਂ ਹੁੰਦਾ, ਜੰਮਦਾ ਹੀ ਨਹੀਂ। ਤੇ ਆਪਾਂ ਪਾਲ ਗਏ ਤੇ ਫਿਰ ਬਈ ਚੱਲਦੇ ਹਾਂ। ਇੱਕ ਟਰੱਕ ਆਪਣਾ ਉਹ ਪਿੱਛੇ ਖੜਾ ਵੀਰ ਵੀ ਪਾਈ ਜਾਂਦਾ, ਤੇ ਸੂਰਜ ਨੇ ਮਾਰਤਾ ਰਿਹਾ ਮਾੜਾ ਚਮਕਾਰਾ। ਦੇਖੋ ਜੇ ਵੈਦਰ ਵਧੀਆ ਹੋ ਗਿਆ, ਮੂਹਰੇ ਟ੍ਰੈਫਿਕ ਰੁਕਿਆ ਵਾ ਕਿਉਂਕਿ ਬਹੁਤ ਬੁਰਾ ਹਾਲ ਹੋਇਆ ਵਾ ਮੂਹਰੇ, ਤੇ ਉਹਦੇ ਨਾਲੋਂ ਬੈਟਰ ਹੈਗਾ ਆਪਾਂ ਇੱਥੇ ਹੀ ਖੜ ਜਗੇ ਤੇ ਦੇਖਦੇ ਹਾਂ ਗਾਂ ਕੀ ਬਣਦਾ। ਹਾਂ ਚਲੋ ਦੇਖੀ ਜਾਓ ਭਾਈ, ਗੋਲਡ ਨਾਲ ਰੇਲ ਚੜੀ ਜਾਂਦੇ ਟਰੱਕ ਕਿਵੇਂ ਆ। ਦੁਕਾਨ ਜਿਹੜੇ ਟਰੱਕ ਰੋਕੀ ਨਾ, ਬ੍ਰੇਕ ਨਾ ਲਾਈ, ਚਾਹੇ ਹੌਲੀ ਆ ਜਾ ਥੋੜਾ ਜਿਹਾ। ਚੜਿਆ ਮੈਂ ਉਹੀ ਥੈਂਕ ਯੂ, ਮੈਂ ਚੜਿਆ ਉੱਪਰ। ਜੀ ਹਾਂਜੀ ਮੈਂ ਦੇਖਦਾ, ਮੈਂ ਤੁਹਾਨੂੰ ਉਹੀ ਕਹਿੰਦਾ ਬੱਚੇ ਵੀ ਥੋੜਾ ਸਲਿੱਪਰੀ ਆ, ਜਾਣੀ ਕਿ ਬ੍ਰੇਕ ਨਾ ਲਾਈ, ਉਸ ਹਿਸਾਬ ਨਾਲ ਗੈਪ ਤੇ ਜਾਏ ਨਾ, ਰੇਸ ਛੱਡ ਕੇ ਤੁਰਿਆ ਰੱਖ। ਮੈਂ ਪਰ ਗੈਪ ਪਾ ਕੇ ਤੁਰਿਆ ਬਸ, ਮੇਰਾ ਵੀ ਕੋਈ ਬ੍ਰੇਕ ਵਾਲਾ ਕੰਮ ਨਾ ਕਰਿਓ, ਚਾੜ ਕੇ ਬ੍ਰੇਕ ਨਾ ਲਾਇਓ ਪਲੀਜ਼, ਹੌਲੀ ਤੁਰੇ ਰਹੋ, ਬ੍ਰੇਕ ਵਾਲਾ ਕੰਮ ਨਾ ਕਰਿਓ। ਖਾਪਾ ਜੀ ਦੁਕਾਨ ਤੇ ਤੁਸੀਂ ਸਪੈਸ਼ਲੀ ਬ੍ਰੇਕ ਨਾ ਲਾਇਓ ਮੇਰਾ ਵੀਰ। ਹਾਂਜੀ ਦੋਸਤੋ ਇੱਦਾਂ ਸਾਈਡ ਲੈਂਦੇ ਦੇਖੋ ਗੱਡੀਆਂ ਵਾਲੇ, ਉਹ ਲੰਘ ਗਿਆ ਭਾਈ। ਮੌਸਮ ਇੰਨਾ ਜ਼ਿਆਦਾ ਯਾਰ ਖਰਾਬ ਹੋ ਗਿਆ ਨਾ, ਸਨੋ ਪੈ ਕੇ ਹਟੀ ਵੀ ਆ, ਪਰ ਚੱਕਰ ਕੀ ਪੈ ਗਿਆ ਹੈਗਾ, ਟੈਂਪਰੇਚਰ ਮਾਈਨਸ ਵਿੱਚ ਕਰਕੇ ਨਾ ਬਹੁਤ ਜ਼ਿਆਦਾ ਬਲੈਕ ਆਈਸ ਬਣੀ ਆ। ਸਾਰੇ ਟਰੱਕ ਖੜੇ ਆ, ਚਾਈਨਾ ਪਾਈ ਜਾਂਦੇ ਆ, ਆਪਾਂ ਦੇਣੇ ਆ ਕਹਿੰਦੇ ਤਾਂ ਹੈਗੇ ਵੀ ਕਲੀਨ ਕਰ ਦੇਣਗੇ, ਪਰ ਬਲੈਕ ਆਈਸ ਕਰਕੇ ਨਾ ਸਾਰੇ ਰੋਡ ਤੇ ਟਰੱਕ ਖੜੇ ਆ। ਆਹ ਦੇਖੋ ਬਾਈ ਇੰਨੀ ਜ਼ਿਆਦਾ ਯਾਰ ਬਲੈਕ ਆਈਸ ਬਣੀ ਨਾ ਥੱਲੇ, ਆਹ ਪੈਰੋਂ ਵੀ ਤਿਲਕੀ ਜਾਂਦਾ, ਜਿਵੇਂ ਬਰਫ਼ ਨਹੀਂ ਹੁੰਦੀ, ਬਰਫ਼ ਦੇ ਬਲਾਕ ਤੇ ਆਪਾਂ ਕਹਿ ਲਗੇ। ਤੇ ਉਹ ਸਾਹਮਣੇ ਟਰੱਕ ਉਵੇਂ ਖੜੇ ਆ ਯਾਰ ਸਾਰੇ, ਹਜੇ ਹੌਲੀ ਦੇਣੇ ਆ ਚਾਈਨਾ ਚੂਨਾ ਪਾ ਕੇ ਜੇ ਚੜੇ ਤਾਂ ਵਾਲੇ ਪਾਸੇ। ਤੇ ਮੌਸਮ ਆਸੇ ਪਾਸੇ ਦੇਖੋ ਬਈ ਦਰਖਤ ਐਨ ਸਨੋ ਦੇ ਨਾਲ ਭਰੇ ਪਏ ਆ, ਐਨ ਮਾਹੌਲ ਜਿਹੜਾ ਹੈਗਾ ਨਾ ਸਨੋ ਦੇ ਨਾਲ ਬੁਰਾ ਹਾਲ ਹੋਇਆ ਵਾ। ਤੇ ਹੁਣ ਦੇਖੋ ਜੇ ਮੂਹਰਲਾ ਟ੍ਰੈਫਿਕ ਤੁਰਿਆ, ਆਪਾਂ ਵੇਟ ਕਰਦੇ ਪਏ ਆ, ਤੇ ਪਿੱਛੇ ਤੱਕ ਬਹੁਤ ਵੱਡੀ ਲਾਈਨ ਲੱਗੀ ਆ, ਉਹ ਦੇਖੋ ਕਿੱਥੋਂ ਤੱਕ ਲਾਈਨ ਲੱਗੀ। ਬਹੁਤ ਜ਼ਿਆਦਾ ਵੈਦਰ ਮਾੜਾ ਹੋਇਆ ਵਾ, ਤੇ
ਦੇਖਦੇ ਆ ਜੇ ਠੀਕ ਹੋ ਗਿਆ ਤਾਂ ਤੁਰਾਂਗੇ, ਨਹੀਂ ਤਾਂ ਫਿਰ ਯਾਰ ਇੱਥੇ ਖੜੇ ਹੀ ਆ ਹਨਾ। ਕਾਲ ਕਾਹਤੋਂ ਕਰਨੀ ਆ। ਤੇ ਇੰਨਾ ਜ਼ਿਆਦਾ ਟੈਂਪਰੇਚਰ ਡਾਊਨ ਹੋਇਆ ਵਾ, ਇਦਾਂ ਬਰਫ਼ ਜੰਮਦੀ ਆ ਬਈ ਮੈਨਸ ਵਿੱਚ। ਦੇਖੋ ਥੱਲੇ ਥੱਲੇ ਬਣੀ ਨਾ ਬਰਫ਼ ਜੰਮੀ ਵੀ, ਆਹ ਇੱਥੇ ਵੀ ਜੰਮੀ ਆ ਦੇਖੋ। ਜਿਵੇਂ ਫਰਿੱਜ ਦੇ ਵਿੱਚ ਬਰਫ਼ ਬਣਦੀ ਨਾ, ਇਦਾਂ ਜੰਮਦੀ ਆ। ਹਜੇ ਤਾਂ ਇਹ ਟ੍ਰੇਲਰ ਹੀ ਆ, ਗਾਂਹ ਗਾਂਹ ਬਈ ਦੇਖੋ ਹੁੰਦਾ ਕੀ ਹਾਲ ਆ। ਗਰਮੀਆਂ ਵਰਗੀ ਬਾਈ ਜੀ ਕੈਨੇਡਾ ਦੀ ਟਰੈਕਿੰਗ ਦੀ ਮੌਜ ਨਹੀਂ ਹੈਗੀ, ਤੇ ਸਿਆਲਾਂ ਵਰਗਾ ਨਰਕ ਨਹੀਂ ਹੈਗਾ ਬਈ ਜੀ। ਇੰਨਾ ਨਰਕ ਹੋ ਜਾਂਦਾ, ਅੱਧੇ ਬੰਦੇ ਘਰੇ ਬਹਿ ਜਾਂਦੇ ਵੀ ਸਿਆਲਾਂ ਵਿੱਚ ਇੰਨਾ ਬੁਰਾ ਹਾਲ ਹੋ ਜਾਂਦਾ ਨਾ, ਸਿਆਲਾਂ ਦੇ ਵਿੱਚ ਬਹੁਤ ਮੰਦੇ ਹਾਲ ਹੋ ਜਾਂਦਾ। ਬਾਕੀ ਦੇਖਦੇ ਆ ਬਈ ਕਿੰਨਾ ਕੁ ਟਾਈਮ ਲੱਗਦਾ ਹਨਾ, ਮੁੜ ਕੇ ਤੁਰਾਂਗੇ ਜੇ ਛੇਤੀ ਖੁੱਲ੍ਹੇਗਾ ਤਾਂ। ਡਿਲੀਵਰੀ ਵਾਲਿਆਂ ਨੂੰ ਤਾਂ ਕਹਿਦਾ ਭਾਈ ਨਹੀਂ ਪਹੁੰਚਿਆ ਜਾਣਾ, ਕਿਉਂਕਿ ਕਾਫੀ ਟਾਈਮ ਹੋ ਗਿਆ ਖੜਿਆਂ ਨੂੰ ਇੱਥੇ। ਉੱਤੇ ਰੁਕੀ ਆ ਜਾ ਕੇ।
ਡਿਲੀਵਰੀ ਤੇ ਬਾਈ ਆ ਗਿਆ, ਪਰ ਮੌਸਮ ਇੰਨਾ ਯਾਰ ਠੰਡਾ ਹੋ ਰੱਖਿਆ ਨਾ, ਟੈਂਪਰੇਚਰ -10 ਹੈਗਾ, ਧੁੱਪ ਹੈਗੀ ਆ ਪਰ ਠੰਡ ਹੈਗੀ ਆ, ਧੁੱਪ ਨਿਕਲ ਆਉਂਦੀ ਆ ਹਨਾ। ਹਲਵਾਟਾ ਏਰੀਏ ਦੇ ਵਿੱਚ ਜੇ ਸਨੋ ਪੈਂਦੀ ਆ ਧੁੱਪ ਵੀ ਨਿਕਲ ਆਉਂਦੀ ਥੋੜ੍ਹੇ ਟਾਈਮ ਬਾਅਦ, ਤਾਂ ਕਰਕੇ ਸਨੋ ਪਈ ਆ। ਤੇ ਰਸਤੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ, ਕਿਉਂਕਿ ਆਪਾਂ ਹੁਣ ਪਹਾੜੀ ਏਰੀਏ 'ਚ ਨਾ ਥੋੜ੍ਹਾ ਬਾਹਰ ਆ ਗਏ ਤੇ ਹੁਣ ਆਪਾਂ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਆ ਗਏ, ਤਾਂ ਕਰਕੇ ਨਾ ਇੱਥੇ ਧੁੱਪ ਨਿਕਲੀ, ਪਰ ਰਾਹ ਦੇ ਵਿੱਚ ਤਾਂ ਹਜੇ ਬੱਦਲਬਾਈ ਹੈਗੀ ਆ ਤੇ ਸਨੋ ਵੀ ਪੈ ਰਹੀ ਆ। ਤੇ ਮੌਸਮ ਬਾਈ ਬਹੁਤ ਜ਼ਿਆਦਾ ਠੰਡਾ ਹੋਇਆ ਵਾ, ਤੇ ਮੌਸਮ ਤਾਂ ਇੰਨਾ ਜ਼ਿਆਦਾ ਠੰਡਾ ਹੋਇਆ ਨਾ, ਠੰਡ ਲੱਗਦੀ ਆ ਬਈ। ਮੋਟੇ ਕੱਪੜੇ ਪਾਏ ਆ, -10 ਡਿਗਰੀ ਟੈਂਪਰੇਚਰ ਹੈ। ਦੇਖਣ ਨੂੰ ਹੁਣ ਐਂ ਲੱਗਦਾ ਵੀ ਧੁੱਪ ਆ, ਪਰ ਠੰਡ ਬਹੁਤ ਜ਼ਿਆਦਾ ਹੈਗੀ ਆ। ਤੇ ਡਿਲੀਵਰੀ ਹੈਗੀ ਆਪਣੀ ਇਹ ਰਾਹ ਦੀ, ਤੇ ਸਨੋ ਦੇਖੋ ਸਾਰੀ ਧਰਤੀ ਬਈ, ਜੇ ਆਪਾਂ ਕਹਿੰਦੇ ਨਾ ਚਿੱਟੀ ਹੋਈ ਪਈ ਆ। ਤੇ ਇਦਾਂ ਹੀ ਬਈ ਸਨੋ ਜਦੋਂ ਪੈਂਦੀ ਆ, ਸੱਤਾਂ ਵੀ ਦੇਖੋ ਸਾਰੀਆਂ ਚਿੱਟੀਆਂ ਹੋਈਆਂ ਪਈਆਂ। ਤੇ ਐਨ ਵਧੀਆ ਯਾਰ, ਮਾਹੌਲ ਵਧੀਆ ਬਣਿਆ ਪਿਆ, ਪਰ ਠੰਡ ਬਹੁਤ ਆ ਯਾਰ। ਤੇ ਰੋਡ ਤੇ ਸਲਿੱਪਰੀ ਬਹੁਤ ਜ਼ਿਆਦਾ ਹੋਈ ਯਾਰ, ਮਸਾਂ ਆਏ ਬਹੁਤ ਜ਼ਿਆਦਾ, ਹੌਲੀ ਟਰੱਕ ਲੈ ਕੇ ਆਏ। ਸਿਸਟਮ ਦੇਖੋ ਬਈ, ਜੈਕ ਵਾਲੀ ਮਸ਼ੀਨ ਆ, ਬੈਟਰੀਆਂ ਵਾਲੀ। ਇਹ ਜਿਨ੍ਹਾਂ ਕੋਲ ਡੌਕ ਨਹੀਂ ਹੈਗਾ ਇੱਦਾਂ ਸਾਰੇ ਲੈ ਕੇ ਜਾਂਦੇ ਆ, ਉਹ ਲੈ ਕੇ ਅੰਦਰ ਉੱਥੇ ਉਹਨੇ ਲਾਇਆ ਹੋਣਾ, ਤੇ ਲਾ ਕੇ ਦੁਬਾਰਾ ਫੇਰ ਸਮਾਨ ਚੱਕਣਾ ਆਣਾ। ਤੇ ਮਾਹੌਲ ਆ UPS ਆ ਦੇਖ ਲਓ ਬਈ, ਜਿਹੜੇ ਕੋਰੀਅਰ ਭੇਜਦੇ ਬਾਹਰ, UPS ਦਾ ਕੋਰੀਅਰ ਵੀ ਆਉਂਦਾ, ਜਿੱਦਾਂ ਆਪਣੇ ਕਿਹੜੇ ਦਾ ਆਉਂਦਾ ਯਾਰ, ਹੋਰ UPS ਹੋ ਗਿਆ, ਹੁਣ ਮਾਈਂਡ 'ਚ ਨਹੀਂ ਆ ਰਿਹਾ। ਤੇ ਕਈ ਕੋਰੀਅਰ ਆਉਂਦੇ, ਇੱਕ DHL ਆਉਂਦਾ, DHL ਹੋ ਗਿਆ, FedEx ਹੋ ਗਿਆ, ਇੱਕ UPS ਵੀ ਹੈਗਾ। ਤੇ ਇੱਦਾਂ ਦੀ ਵੈਨ ਹੁੰਦੀ ਆ, ਜਦੋਂ ਵੱਡੇ ਟਰੱਕਾਂ ਦੇ ਵਿੱਚ ਲੋਡ ਅਸੀਂ ਲੈ ਕੇ ਆਉਣੇ, ਜਿੱਦਾਂ ਹੈ ਨਾ ਛੋਟੇ ਸ਼ਹਿਰਾਂ ਦੇ ਵਿੱਚ, ਇੱਥੋਂ ਮੇਰੇ ਛੋਟੀਆਂ ਵੈਨਾਂ ਦੇ ਵਿੱਚ ਲੋਡ ਕਰਕੇ ਤੇ ਬਾਈ ਡਿਲੀਵਰ ਕਰਦੇ ਪਏ ਆ। ਤੇ ਬਾਕੀ ਬਾਈ ਜੀ ਇਹ ਦੇਖ ਲਓ, ਇੰਨੇ ਸੋਹਣੇ ਮਾਹੌਲ ਬਣਿਆ ਵਾ, ਮਾਰਕੀਟ ਹੈਗੀ ਹੈ ਛੋਟੀ ਜਿਹੀ, ਤੇ ਆਪਾਂ ਡਿਲੀਵਰੀ ਲਾਈ ਇਹਨੇ, ਮੁੜ ਕੇ ਆਪਾਂ ਚੱਲਾਂਗੇ। ਤੇ ਫੁੱਲ ਟ੍ਰੇਲਰ ਭਰਿਆ ਵਾ ਬਾਈ, ਲਾਉਣਾ ਆਪਾਂ, ਹੱਥ ਹੀ ਠਰੀ ਜਾਂਦੇ ਯਾਰ, ਬਹੁਤ ਜ਼ਿਆਦਾ ਠੰਡ ਆ। ਤੇ ਹਾਲ ਦੇਖ ਲਓ ਬਾਈ ਟ੍ਰੇਲਰ ਦਾ ਕੀ ਹੋਇਆ, ਲਾਈਟਾਂ ਨਾ ਮੈਂ ਹੁਣ ਸਾਫ਼ ਕੀਤੀਆਂ, ਤੇ ਹੁਣ ਟੈਂਪਰੇਚਰ ਥੋੜ੍ਹਾ ਜਿਹਾ ਇੱਧਰ ਨੂੰ ਧੁੱਪ ਨਿਕਲੀ ਕਰਕੇ ਬਰਫ਼ ਖੁਰਨ ਲੱਗੀ ਆ। ਤੇ ਦੇਖੋ ਐਨ ਬਾਈ ਜੰਮੀ ਪਈ ਆ, ਜਿਵੇਂ ਧੌਂਕੇ ਡਿੱਗੀ ਜਾਂਦੇ ਨਾ, ਉਵੇਂ। ਤੇ ਹਾਲ ਦੇਖ ਲਓ ਟ੍ਰੇਲਰ ਦਾ ਕੀ ਹੋ ਗਿਆ। ਹਾਂ ਯਾਰ ਪਰ ਠੰਡ ਹੀ ਬਹੁਤ ਆ, ਤੇ ਇੰਨੀ ਜ਼ਿਆਦਾ ਠੰਡ ਹੈਗੀ ਆ। ਤੇ ਦੇਖੋ ਧੌਂਕੇ ਜਿਵੇਂ ਡਿੱਗੀ ਜਾਂਦੇ, ਨਾਲ ਜੰਮੀ ਜਾਂਦੇ ਬਾਈ। ਦੇਖੋ ਜਿਵੇਂ ਝਾਲਰ ਦੀ ਲਾਈ ਹੁੰਦੀ, ਤੇ ਥੱਲੇ ਦੇਖੋ ਕਿਵੇਂ ਬੁਰਾ ਹਾਲ ਹੋਇਆ ਯਾਰ ਟਰੱਕ ਦਾ। ਹਾਂ ਯਾਰ ਪਰ ਠੰਡ ਹੀ ਓਏ, ਮਰ ਕੇ ਚਲੋ ਭਰਾਵਾ ਅੰਦਰ ਚੱਲ ਕੇ, ਬਹੁਤ ਹੀ ਠੰਡ ਆ। ਮੈਨੂੰ ਲੈ ਜਾ ਉੱਥੇ ਜਿੱਥੇ ਪੈਂਦੀ ਆ ਸਨੋ ਵੇ ਬਈ, ਸਨੋ ਪੈਂਦੀ ਸੋਹਣੀ ਲੱਗਦੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ। ਦੇਖੋ ਫਿਰ ਗੱਡੀਆਂ ਆਏ ਕਰੰਟ ਛੱਡ ਕੇ ਰੱਖਣੀਆਂ ਪੈਂਦੀਆਂ, ਨਹੀਂ ਰਾਤ ਨੂੰ ਬਈ ਇੰਜਨ ਫਰੀਜ਼ ਹੋ ਜਾਂਦੇ ਆ, ਜੰਮ ਜਾਂਦੇ ਆ, ਠੰਡ ਹੀ ਇੰਨੀ ਪੈਂਦੀ ਆ। ਦੇਖੋ ਕਰੰਟ ਛੱਡਿਆ ਬਈ ਇੰਜਨ ਦੇ ਵਿੱਚ, ਤਾਰ ਲਾ ਕੇ ਨਾ ਅੰਦਰੋਂ, ਤੇ ਕਰੰਟ ਛੱਡਿਆ ਵਾ, ਤੇ ਫਿਰ ਜਿੱਥੇ ਸਨੋ ਪੈਂਦੀ ਇੱਦਾਂ ਵੀ ਗੱਡੀਆਂ ਰੱਖਣੀਆਂ ਪੈਂਦੀਆਂ। ਤੇ ਬਾਈ ਡਿਲੀਵਰੀ ਤੇ ਆਪਾਂ ਖੜੇ ਆ, ਤੇ ਥੱਲੇ ਇੰਨੀ ਜ਼ਿਆਦਾ ਸਲਿੱਪਰੀ ਯਾਰ, ਦੇਖ ਕੇ ਤੁਰਨਾ ਪੈਂਦਾ ਵੀ ਡੈਗ ਹੀ ਨਾ ਪਵੇ। ਤੇ ਸਨੋ ਦੇ ਵਿੱਚ ਓ ਵਾਹਿਗੁਰੂ, ਬਹੁਤ ਬੰਦਿਆਂ ਨੇ ਸੱਟਾਂ ਖਾਧੀਆਂ ਯਾਰ ਡੈਗ ਕੇ। ਤੇ ਹਾਲਾਤ ਦੇਖੋ ਗੱਡੀ ਦੇ ਕੀ ਹੋਇਆ ਬਾਈ, ਹਾਲਾਤ ਦੇਖੋ ਆਏਂ ਚੋਦਾ, ਤੇ ਦਿਖਾਉਣਾ ਸਨੋ ਦੇ ਵਿੱਚ ਪਾਣੀ ਚੋ ਕੇ ਕੀ ਬਣ ਜਾਂਦਾ, ਤਰਸੂਲ। ਹਾਏ ਓਏ ਠੰਡ ਹੀ ਤਾਂ ਬਰਫ਼ ਵਾਲੀ ਆ, ਇੱਦਾਂ ਚੋਦਾ ਦੇਖੋ, ਇੱਦਾਂ ਪੈਂਦੇ ਨੇ ਪਟਾਕੇ। ਹੋ 2 ਕੋਟੀਆਂ ਪਾਈਆਂ ਬਈ, 2 ਕੋਟੀਆਂ, ਫਿਰ ਵੀ ਠੰਡ ਲੱਗੀ ਜਾਂਦੀ ਆ। ਚਲੋ ਭਰਾਵਾ ਅੰਦਰ ਚੱਲ ਗਏ ਹੀਟ 'ਚ। ਹਾਂ ਚੱਲਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ, ਟ੍ਰੇਲਰ ਕਹਿੰਦੇ ਖੜਾ, ਕਹਿੰਦੇ ਭਰਿਆ, ਕਹਿੰਦੇ ਬਾਈ ਖੜਾ ਨਾ ਟ੍ਰੇਲਰ, ਸਨੋ ਨਾ ਭਰਿਆ, ਲੋਡ ਮਿਲਦੇ ਨਹੀਂ, ਸਨੋਆਂ ਪਈ ਜਾਂਦੀਆਂ, ਕੰਮ ਦਾ ਕਹਿੰਦੇ ਬੁਰਾ ਹਾਲ ਆ। ਦੇਖੋ ਟ੍ਰੇਲਰ ਸਾਰੇ ਖਾਲੀ ਖੜਿਆ ਬਾਈ, ਖਾਲੀ ਖੜਿਆ, ਕੰਮਾਂ ਦਾ ਹੋ ਗਿਆ ਮੰਦਾ, ਤੇ ਉੱਤੋਂ ਸਨੋ ਪਈ ਜਾਂਦੀ ਆ ਬਾਈ ਜੀ। ਓਹੋ ਡਿਲੀਵਰੀ ਬਾਈ ਜੀ ਆਪਾਂ ਦਿੱਤੀਆਂ ਲਾ, ਤੇ ਪੰਪ ਚੈੱਕ ਕਰੋ ਬਾਈ ਜੀ, ਆਪਾਂ ਦੂਸਰੇ ਪੰਪ ਤੇ ਆ ਕੇ ਖੜਨਾ ਹੈ ਨੇੜਲੇ ਤੇ ਡਿਲੀਵਰੀ ਕਰਕੇ। ਤੇ ਸਨੋ ਦਾ ਦੇਖੋ ਬਾਈ ਜੀ, ਧਰਤੀ ਦੀਦੀ ਨਹੀਂ, ਸਾਰਾ ਕੁਝ ਬਈ ਚਿੱਟਾ ਹੋਇਆ ਪਿਆ, ਚਿੱਟਾ ਜਿੱਦਾਂ ਪੀਟਰ ਬੈਲਟ ਚਿੱਟਾ ਹੈਗਾ, ਸਨੋ ਦੇ ਵਿੱਚ ਖੜਾ। ਲਾਈਟਾਂ ਛੱਡ ਦੇਈਏ ਤੇ ਫਿਰ ਆਪਾਂ ਚੱਲਦੇ ਹਾਂ ਬਾਈ। ਓਹੋ ਠੰਡ ਭਾਈ, ਠੰਡ ਕੇ ਨਹੀਂ ਮੈਂ ਕੀ ਦੇਣਾ ਤੇਰਾ। ਇੱਦਾਂ ਹੀ ਯਾਰ ਗੱਡੀਆਂ ਨਾ ਲਵਾਰਸ ਵਾਂਗੂ ਸੜਕਾਂ ਤੇ ਖੜੀਆਂ ਰਹਿੰਦੀਆਂ। ਉਹ ਦੇਖੋ ਪੀਟਰ ਬੈਲਟ ਖੜਾ ਇੱਕ, ਆਹ ਦੇਖੋ ਗੱਡੀ ਖੜੀ, ਉਹ ਦੇਖੋ ਟਰੱਕ ਸਾਰੇ ਸਨੋ ਨਾਲ ਭਰੇ ਪਏ, ਲੋਡ ਮਿਲੇ ਨਹੀਂ, ਕੰਮ ਮੰਦਾ ਏ, ਸਨੋ ਪਈ ਜਾਂਦੀ ਆ। ਤੇ ਆਹ ਖੜਾ ਬਾਈ ਪੀਟਰ ਬੈਲਟ, ਇਹਨੂੰ ਵੀ ਵਿਚਾਰੇ ਨੂੰ ਲੋਡ ਨਹੀਂ ਮਿਲਿਆ ਬਾਈ, ਇਹ ਵੀ ਸਾਈਡ ਤੇ ਖੜਾ ਥਾ ਕੇ।
ਉਹ ਵੀ ਖਾਲੀ ਖੜਾ ਏ ਤੇ ਉਹ ਦੇਖੋ ਸਾਰਾ ਭਰਿਆ ਪਿਆ ਸਨੋਹ ਨਾਲ। ਜ਼ਰੂਰ ਤੱਕਿਓ ਆਓ ਗੱਲਾਂ ਸਭ ਸੱਚ ਤੂੰ ਤਾਂ ਬਸ ਕੀ ਕਹਿੰਦਾ ਬਈ ਕੋਈ ਚੱਕਰ ਚੱਲ ਗਿਆ, ਲੱਗਦਾ ਚੱਕਰ ਚੱਲ ਗਿਆ ਬਈ ਸਨੋਹ ਦਾ ਕਰਕੇ ਯਾਰ ਸਲਿੱਪਰੀ ਬਹੁਤ ਹੋ ਜਾਂਦੀ ਆ ਨਾ ਤੇ ਮੈਨੂੰ ਲੱਗਦਾ ਨਾ ਕੋਈ ਐਕਸੀਡੈਂਟ ਹੋ ਗਿਆ ਸੀ ਤੇ ਗੱਡੀ ਗੁੱਡੀ ਮੇਰੇ ਹਿਸਾਬ ਨਾਲ ਹੁਣ ਚੱਕੀ ਜਾਂਦੇ ਆ ਕਿਉਂਕਿ ਰੋਡ ਬਾਈ ਬਹੁਤ ਜ਼ਿਆਦਾ ਯਾਰ ਸਲਿੱਪਰੀ ਹੋਏ ਪਿਆ, ਟੈਂਪਰੇਚਰ ਮਾਈਨਸ ਵਿੱਚ ਗਿਆ ਹੋਇਆ ਵਾ ਤੇ ਮੈਨੂੰ ਲੱਗਦਾ ਵੀ ਚੱਕ ਕੇ ਉਹ ਗੱਡੀ ਚੜਾਈ ਵੀ ਆ ਤਾਂ ਮੈਨੂੰ ਲੱਗਦਾ ਵੀ ਚੱਕ ਕੇ ਲੈ ਚੱਲੇ ਹੁਣ ਉਹ ਟਰੱਕ ਦੇ ਲਾਦ ਲਈ ਆ ਬਈ ਉਹਨਾਂ ਨੇ ਦੇਖੋ ਬੱਤੀਆਂ ਲਾ ਕੇ ਤੇ ਉਹਦਾ ਕਰਕੇ ਥੋੜਾ ਜਿਹਾ ਟ੍ਰੈਫਿਕ ਵੀ ਸਲੋ ਹੋਇਆ ਵਾ ਤੇ ਉਹ ਬਈ ਜੈਨ ਮੈਂ ਕਹਿੰਦਾ ਵਿੱਚ ਵੱਜੀ ਲੱਗਦੀ ਆ। ਉਹ ਦੇਖੋ ਟਰੱਕ ਤੇ ਚੜਾ ਲਈ ਬਈ ਗੱਡੀ ਉਹਨਾਂ ਨੇ, ਟਰੱਕ ਤੇ ਚੜਾ ਕੇ ਤੇ ਲੈ ਗਏ ਬਈ। ਹੁਣ ਬਈ ਆਹੀ ਆ ਸਨੋਹ ਦੇ ਵਿੱਚ ਯਾਰ ਆਪਦਾ ਨਾ ਵੱਧ ਤੋਂ ਵੱਧ ਗੈਪ ਬਣਾ ਕੇ ਚੱਲੋ ਕਿਉਂਕਿ ਬਈ ਕੋਈ ਪਤਾ ਨਹੀਂ ਟ੍ਰੈਫਿਕ ਕਿਹੜੇ ਵੇਲੇ ਰੁਕ ਗਿਆ ਨਾ ਤੇ ਜੇ ਤੁਹਾਨੂੰ ਬ੍ਰੇਕ ਮਾਰਨੇ ਪੈ ਗਏ ਵੀ ਬ੍ਰੇਕ ਬਰੂਕ ਨਹੀਂ ਲੱਗਦੇ ਮੁੜ ਕੇ। ਦੇਖੋ ਬਾਈ ਗੱਡੀ ਉਹ ਡੈਚ 'ਚ ਡਿੱਗ ਪਈ ਤੇ ਪੁਲਿਸ ਵਾਲਾ ਉਹਨੂੰ ਹੁਣ ਕੱਢਣ ਆਇਆ ਵਾ, ਉਹ ਸਾਹਮਣੇ ਡਿੱਗੀ ਗਈ। ਪਸੋਂ ਯਾਰ ਬਾਈ ਜੀ ਇੰਨਾ ਸਲਿੱਪਰੀ ਹੋ ਜਾਂਦਾ ਨਾ ਰੋਡ ਕਈ ਵਾਰ। ਆ ਹੁਣ ਥੋੜਾ ਜਿਹਾ ਸਾਫ਼ ਹੋ ਗਿਆ ਤੇ ਟਰੱਕ ਦੇਖੋ ਬਾਈ ਇਹ ਡਿੱਗਿਆ ਕਿੱਦਾਂ ਕਰਕੇ। ਇੱਦਾਂ ਕਰਕੇ ਯਾਰ ਸਨੋਹ ਦੇ ਵਿੱਚ ਕੋਈ ਪਤਾ ਨਹੀਂ ਹੈਗਾ ਹਨਾ ਕਿੱਦਾਂ ਕਰਕੇ। ਹੁਣ ਥੋੜੀ ਜਿਹੀ ਟੈਂਪਰੇਚਰ ਵੀ ਠੀਕ ਹੋਇਆ, ਇਹ ਕੱਲ ਜ਼ਿਆਦਾ ਸਟੋਰਮ ਆਇਆ ਵਾ ਸੀਗਾ ਤੇ ਹੁਣ ਦੇਖੋ ਰੋਡ ਤੋਂ ਥੋੜੀ ਥੋੜੀ ਸਨੋਹ ਵੀ ਪਾਸੇ ਹਟ ਗਈ ਤੇ ਬਾਈ ਦਾ ਯਾਰ ਬਣਿਆ ਦਣਿਆ ਟਰੱਕ ਹੀ ਨਾ ਥੱਲੇ ਡਿੱਗਿਆ ਵਾ। ਦੇਖੋ ਤਿਲਕ ਜਾਂਦਾ ਯਾਰ, ਮਾੜੇ ਜਿਹੇ ਨਹੀਂ ਤਿਲਕ ਜਾਂਦਾ ਕਿਹੜਾ ਪਤਾ ਲੱਗਦਾ। ਦੇਖੋ ਡੈਚ 'ਚ ਖੜਾ ਵਿਚਾਰੇ ਦਾ। ਤੇ ਹਾਂਜੀ ਮਿੱਤਰੋ ਆਪਾਂ ਖੜੇ ਆ ਬਾਈ ਜੀ ਕੈਲਗਰੀ ਤੋਂ ਅੱਗੇ 3 ਘੰਟੇ 3.5 ਘੰਟੇ ਬਾਈ ਜੀ ਬਾਟ ਹੈਗੀ ਆਪਾਂ ਨੂੰ ਅੱਗੇ ਜਿੱਥੇ ਆਪਾਂ ਖੜੇ ਆ। ਤੇ ਖੜਨ ਦਾ ਕਾਰਨ ਤੁਹਾਨੂੰ ਦੱਸਦੇ ਆ, ਖੜਨਾ ਪੈਣਾ ਨਹੀਂ ਸੀਗਾ ਕਿਉਂਕਿ ਆਪਾਂ ਬਾਈ ਜੀ ਇੱਥੇ ਆਏ ਸੀ ਲੋਡ ਚੱਕਣ ਤੇ ਲੋਡ ਚੱਕਣ ਆਏ ਸੀਗੇ ਤਾਂ ਪੰਗਾ ਇਹ ਪੈ ਗਿਆ। ਉਹ ਕਹਿੰਦੇ ਤੁਹਾਨੂੰ ਜਿਹੜੀ ਅਪਾਇੰਟਮੈਂਟ ਨਾਲ ਦੁਬਾਰਾ ਬਣਾਉਣੀ ਪੈਣੀ ਆ, ਤੁਸੀਂ ਥੋੜਾ ਲੇਟ ਹੋ ਗਏ। ਪਰ ਆਪਾਂ ਲੇਟ ਨਹੀਂ ਸੀਗੇ, ਜਿਨ੍ਹਾਂ ਨਾਲ ਆਪਾਂ ਗੱਲ ਕੀਤੀ ਸੀ ਉਹ ਕਹਿੰਦੇ ਇੰਨੇ ਕੁ ਵਜੇ ਤੁਸੀਂ ਚੱਕ ਲਿਓ ਕਿਉਂਕਿ ਆਪਾਂ ਟਾਈਮ ਦਿੱਤਾ ਸੀ ਇੰਨੇ ਕੁ ਵਜੇ ਦਾ। ਆਪਾਂ ਉਨੇ ਕੁ ਵਜੇ ਪਹੁੰਚੇ ਪਰ ਗਾਂਹ ਵਾਲੇ ਬਾਈ ਮੰਨੇ ਨਹੀਂ, ਉਹ ਕਹਿੰਦੇ ਨਹੀਂ ਅਸੀਂ ਲੋਡ ਚੁਕਾਉਣਾ ਨਹੀਂ ਹੈਗਾ, ਦੁਬਾਰਾ ਅਪਾਇੰਟਮੈਂਟ ਬਣਾਓ। ਤੇ ਹੁਣ ਆਪਾਂ ਨੂੰ ਪਤਾ ਲੱਗੂ ਵੀ ਕਿੰਨਾ ਕੁ ਇੱਥੇ ਟਾਈਮ ਲੱਗਦਾ ਵੀ ਕੱਲ੍ਹ ਨੂੰ ਚੁਕਾਉਣੇ ਨਹੀਂ ਚੁਕਾਉਣੇ ਹਨਾ। ਹਜੇ ਗੱਲਬਾਤ ਚੱਲਦੀ ਪਈ ਆ ਤੇ ਉਹਨਾਂ ਟਾਈਮ ਤੁਸੀਂ ਦੇਖੋ ਆਪਾਂ ਖੜੇ ਕਿੱਥੇ ਆ। ਇਹ ਚੈੱਕ ਕਰੋ ਬਾਈ ਸਨੋਹ ਦੇ ਹਾਲਾਤ, ਪਰ ਧੁੱਪ ਨਿਕਲੀ ਵੀ ਆ, ਇਹ ਸਨੋਹ ਪਈ ਤਾਂ ਧੁੱਪ ਵੀ ਨਿਕਲੀ ਆ। ਇਹ ਆ ਬਾਈ ਖੰਡ ਮਹਿਲ ਆ, ਇੱਥੋਂ ਆਪਾਂ ਖੰਡ ਚੱਕਣੀ ਸੀਗੀ। ਉਹ ਟਰੱਕ ਦੇਖੋ ਸਾਹਮਣੇ ਲੱਗੇ ਵੇ ਤੇ ਸਕੇਲ ਕਰਾ ਕੇ ਤੇ ਮੈਂ ਆ ਗਿਆ ਸੀ। ਉਹ ਕਹਿੰਦੇ ਬਾਈ ਤੁਸੀਂ ਖੜੋ ਹਜੇ, ਤੁਹਾਡੀ ਹਜੇ ਕਹਿੰਦੇ ਲੋੜ ਨਹੀਂ ਬਾਈ ਸਾਨੂੰ ਕਹਿੰਦੇ ਤੁਹਾਨੂੰ ਦੱਸਾਂਗੇ ਹਜੇ ਜੇ ਅਪਾਇੰਟਮੈਂਟ ਦੁਬਾਰਾ ਬਣ ਗਈ ਤਾਂ। ਤੇ ਆ ਯਾਰ ਵੱਡੇ ਵੱਡੇ ਪਤਾ ਨਹੀਂ ਕੀ ਜਗਾੜ ਦਾ ਹੈਗਾ, ਜਿਵੇਂ ਥਰਮਲ ਹੁੰਦੇ ਨੇ ਇਦਾਂ ਦੇ ਆ। ਖੰਡ ਮਹਿਲ ਯਾਰ ਇੱਥੋਂ ਖੰਡ ਚੱਕ ਕੇ ਲੈ ਕੇ ਜਾਣੀ ਸੀਗੀ ਆਪਾਂ ਤੇ ਉਹ ਡੋਕਾਂ ਦੇ ਟਰੱਕ ਲੱਗੇ ਆ, ਲੋਡ ਹੋਈ ਜਾਂਦੇ ਆ ਤੇ ਆਪਾਂ ਖੜੇ ਝਾਕੀ ਜਾਂਦੇ ਉਹਨਾਂ ਲਈ ਵੀ ਸਾਡੇ ਵੀ ਬਾਈ ਡੌਗ ਤੇ ਲਵਾ ਲਓ, ਇੱਥੋਂ ਮੁੜਦੇ ਚੰਗੇ ਨਹੀਂ ਲੱਗਦੇ ਤੇ ਨਾਲੇ ਟਾਈਮ ਨਾਲ ਕਿਸੇ ਤਨ ਪੱਤਨ ਲੱਗੀਏ। ਤੇ ਪਰ ਬਾਈ ਕੋਈ ਨਹੀਂ, ਵੀ ਟਰੱਕਿੰਗ ਦਾ ਪਾਰਟ ਆ ਬਾਈ, ਕੋਈ ਨਾ। ਮੈਨੂੰ ਖੜੇ ਨੂੰ ਹੋ ਗਿਆ ਬਾਈ ਇੱਥੇ 1.5-2 ਘੰਟੇ ਹੋਣ ਵਾਲੇ ਹੋ ਗਏ ਤੇ ਬਾਕੀ ਆਪਾਂ ਚੈੱਕ ਕਰਦੇ ਕਿੰਨਾ ਕੁ ਟਾਈਮ ਆਪਾਂ ਨੂੰ ਹੋਰ ਖੜਵਾਉਂਦੇ ਆ ਤੇ ਨਹੀਂ ਤਾਂ ਫਿਰ ਆਪਾਂ ਆਸੇ ਪਾਸੇ। ਮੈਨੂੰ ਪੰਪ ਵੀ ਨਹੀਂ ਪਤਾ ਹੈਗਾ ਵੀ ਇਸ ਲੋਕੇਸ਼ਨ ਤੇ ਹੈਗਾ ਕਿ ਨਹੀਂ ਹੈਗਾ ਜਿੱਥੇ ਮੈਂ ਆਇਆ ਵਾ। ਤੇ ਸਨੋਹ ਪਈ ਹੋਈ ਆ ਤੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਬਾਈ ਜੀ ਹੈਗਾ ਇਹ -6 ਡਿਗਰੀ ਟੈਂਪਰੇਚਰ ਹੈਗਾ ਇਹ। ਤਾਂ ਬਾਈ ਕੋਈ ਨਾ ਟਰਾਈ ਕਰਦੇ ਰਵਾਂਗੇ ਨਾ, ਟਾਈਮ ਕੱਢ ਕੇ ਫਿਰ ਐਡਿਟ ਰੂਟ ਕਰ ਲਿਆ ਕਰਾਂਗੇ। ਹੋਰ ਕੀ ਆ, ਜਿੱਦਾਂ ਹੁਣ ਵੀ ਮੈਂ ਵਲੌਗ ਐਡਿਟ ਕਰਕੇ ਹਟਿਆ ਸੀ ਕਿਉਂਕਿ ਟਾਈਮ ਸੀਗਾ ਥੋੜਾ ਬਹੁਤਾ, ਪਰ ਜ਼ਿਆਦਾ ਰਸ਼ ਵਾਲਾ ਹਨਾ ਹੁੰਦਾ ਯਾਰ, ਹੁੰਦਾ ਵੀ ਥੋੜਾ ਬਹੁਤਾ ਚੱਲ ਰਿਲੈਕਸ ਹੋਈਏ ਕਿਉਂਕਿ ਹੁਣ ਸਟ੍ਰੈਸ ਵੀ ਬਹੁਤ ਰਿਹਾ ਕਰਨਾ ਸਨੋਹ ਦਾ ਕਰਕੇ। ਤੇ ਬਾਕੀ ਕੋਈ ਨਾ ਬਾਈ ਜੀ, ਰੱਬ ਰੱਖੇ ਸੁੱਖ ਤੇ ਮਿਲਦੇ ਆ ਆਪਾਂ। ਤੇ ਬਾਈ ਜੀ ਵਲੌਗ ਕਰਨ ਲੱਗੇ ਆਪਾਂ ਬੰਦ। ਧੰਨਵਾਦ ਬਾਈ ਜੀ ਸਾਰਿਆਂ ਦਾ।